The floods, brought about by the overflow of the Sutley River, have caused extensive damage to crops in Kasur. Many homes have been submerged or partially destroyed, leaving families displaced and vulnerable. National Executive Director visited flooded affected area in District Kasur for witnessing flood situation and damages. Villages like Hokawala, Bakiwan Pine, New Kamalpura and Chanda Singh were visited. Both humans and cattle are at risk, and without immediate medical assistance and clean drinking water, this situation could worsen, leading to a potential public health crisis. ਭਾਈਜਾਨ ਤੁਹਾਡਾ ਨਾਮ ਕੀ ਹੈ? ਮੇਰਾ ਨਾਮ ਜਵੇਦ ਮਸੀਹ ਹੈ ਜੀ। ਜਵੇਦ ਮਸੀਹ ਸੈਲਾਬ ਦੇ ਬਾਰੇ ਦੱਸੋ, ਜਦੋਂ ਆਇਆ ਕੀ ਸੂਰਤ ਹਾਲ ਸੀ, ਕਿੰਨਾ ਨੁਕਸਾਨ ਹੋਇਆ ਤੁਹਾਡਾ? ਸਾਡਾ ਨੁਕਸਾਨ ਜਿਹੜਾ ਹੋਇਆ ਜੀ, ਆ ਮਕਾਨ ਪਿੱਛੇ ਜਿਹੜਾ ਉਹਨਾਂ ਨੇ ਸਾਡੇ ਡੁੱਬ ਗਏ ਨੇ, ਜਿਹੜਾ 4-4 ਫੁੱਟ ਜਿਹੜਾ ਉਹਨੇ ਵੀ ਪਾਣੀ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਵੜ ਗਿਆ ਸੀ। ਮਕਾਈਆਂ ਵੀ ਜਿਹੜਾ ਡੁੱਬ ਗਈਆਂ ਨੇ, ਝੋਨਾ ਵੀ ਡੁੱਬ ਗਿਆ। ਅਸੀਂ ਬਿਲਕੁਲ ਜਿਹੜਾ ਮਿਹਨਤ ਮਜ਼ਦੂਰੀ ਤੋਂ ਜਿਹੜਾ ਵਿਹਲੇ ਹੋਏ ਆ, ਸਿਰਫ ਰਾਸਤਾ ਹੀ ਰਾਸਤਾ ਜਿਹੜਾ ਚੱਲਦਾ, ਹੋਰ ਸਾਡੇ ਵਾਸਤੇ ਕੋਈ ਜਿਹੜਾ ਉਹਨੇ ਮਿਹਨਤ ਮਜ਼ਦੂਰੀ ਨਹੀਂ ਦੀ ਹੈਗੀ। ਫਿਰ ਜਿਹੜਾ ਸਾਨੂੰ ਉਹਨਾਂ ਤਲਵਾਰ ਵਾਲਿਆਂ ਦੱਸਿਆ ਵੀ ਜਿਹੜਾ ਕਰੇਲਾ ਹੋਰ ਆ ਰਿਹਾ 2 ਲੱਖ ਚੂਸਕ। ਹਾਂਜੀ, ਅਸੀਂ ਬਿਲਕੁਲ ਜਿਹੜਾ ਉਹਨੇ ਆ ਪਿੱਛੇ ਵੇਖ ਲਓ, ਮਕਾਈਆਂ ਵੀ ਡੁੱਬੀਆਂ ਪਈਆਂ ਨੇ, ਫਨਾਹ ਹੋਈਆਂ ਪਈਆਂ ਨੇ, ਝੋਨੇ ਵੀ ਫਨਾਹ ਹੋਏ ਪਏ ਨੇ। ਮਨ ਛੱਡ ਦਿੱਤੇ ਇੰਨਾ ਨਾ ਪਾਣੀ ਚੂੜੇ ਚੂੜੇ ਕਿੰਨੇ ਪਾਣੀ ਛੱਡ ਦਿੱਤੇ। ਜਦੋਂ ਪਾਣੀ ਆਇਆ ਤੇ ਉਹ ਤੁਹਾਨੂੰ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਮੁਸ਼ਕਲਾਂ ਕੀ ਕਰਨਾ, ਆਪਦਾ ਮਾਲ ਡੰਗਰ ਦਾ ਜਿਹੜਾ ਨਾ ਬੰਦੋਬਸਤ ਕਰਨਾ, ਪਹਿਲੇ ਜਿਹਨੂੰ ਕੱਢੀਏ ਬੰਨਾਂ ਤੇ ਅੱਛਾ, ਸੁੱਕੀ ਥਾਂ ਤੇ ਬਾਲ ਬੱਚਾ ਦਾ ਕੱਢੀਏ ਕਿਸੇ ਪਾਸੇ। ਮਤਲਬ ਕਿ ਤੁਸੀਂ ਜਦੋਂ ਪਾਣੀ ਆਇਆ ਸੀ, ਜਦੋਂ ਪਾਣੀ ਨੇ ਚਾਰੋਂ ਪਾਸੇ ਪਿੰਡ ਨੂੰ ਕਵਰ ਕਰ ਲਿਆ ਸੀ, ਚਾਰੇ ਤਰਫੇ ਨੇ 2-4 ਕੰਡੇ ਦੇ ਸਾਂ ਆ ਘੇਰੇ ਪਰ ਪਾਣੀ ਆ ਗਿਆ ਤੇ ਪਾਣੀ ਪਿੰਡ ਦੇ ਵਿੱਚ ਵੜਿਆ। ਜਿਹੜੇ ਸਾਈਡਾਂ ਨੂੰ ਮਤਲਬ ਕਿ ਕੱਚੇ ਮਕਾਨ ਨੇ, ਹਾਂ, ਉਹ ਕਿਤਨੀ ਨੇ ਉਹ ਵਿੱਚੋਂ ਕਈ ਕੱਚੇ ਮਕਾਨ ਦੇ ਬਾਸਾਂ ਨਾਲ ਪਾਣੀ ਤੋਂ ਧੱਕਾ ਵੱਜਾ। ਅੱਛਾ, ਪਾਣੀ ਡਿੱਗ ਪਿਆ। ਤੇ ਜਿਹੜੇ ਬਣੇ ਰਾਹ ਹਾਂਜੀ, ਕਹਿੰਦੇ ਬਾਹਰ ਹਾਂਜੀ, ਉਹਦੇ ਪਾਣੀ ਉੱਤੇ ਚੜ ਗਿਆ।